ਆ ਦੋਸਤ ਇੱਕ ਗਜ਼ਲ ਦੇ ਕੁਝ ਸ਼ੇਰ ਹਾਜ਼ਰ ਨੇ ਕਿ ਆਪਣੇ ਅੰਦਰ ਹਰ ਦਿਨ ਹਰ ਪਲ ਮਾਨਣ ਦਾ ਅਹਿਸਾਸ ਜਗਾਓ ਇਸ ਧਰਤੀ ਦੇ ਕਣ-ਕਣ ਅੰਦਰ ਮੋਹ ਮਮਤਾ ਦੇ ਬਿਰਖ ਲਗਾਓ ਰੌਸ਼ਨੀਆਂ ਦੇ ਬਾਗ ਬਗੀਚੇ ਮੰਗਦੇ ਮੋਹ ਦਾ ਨਿਰਮਲ ਪਾਣੀ ਜ਼ਿੰਦਗੀ ਤਰਤ ਤੇ ਜਿਹੜਾ ਪਾਟੇ ਪਰ ਪਰ ਮਸ਼ਕਾਂ ਜਲ ਵਰਤਾਓ ਮੈਂ ਵੀ ਸ਼ਬਦ ਬਗੀਚਾ ਲਾਇਆ ਹੈ ਇਸੇ ਲਈ ਸੱਜਣਾ ਦੀ ਖਾਤਰ ਰੋਕ ਟੋਕ ਨਾ ਚਾਰ ਦੇਵਾਰੇ ਜਦ ਦਿਲ ਚਾਹੇ ਆਓ ਜਾਓ ਸਿਖਰ ਦੁਪਹਿਰੇ ਕੋਈ ਪਾਂਦੀ ਰਾਹ ਪੁੱਛਣ ਵੀ ਆ ਸਕਦਾ ਹੈ ਬੂਹੇ ਤੇ ਹਰਿਆਲੀ ਛਤਰੀ ਮੌਲਸਰੀ ਦੇ ਬੂਟੇ ਲਾਓ ਗਮ ਦਾ ਗੋਲਾ ਜੇ ਨਾ ਪਿਗਲੇ ਮਨ ਪਥਰਾਵੇ ਹੌਲੀ ਹੌਲੀ ਟੜਕਣ ਦਾ ਸੁਰਤਾਲ ਬਣਾ ਕੇ ਰੂਹ ਵਿੱਚ ਭਿੱਜੀ ਤਰਜ਼ ਬਣਾਓ ਹਿਰਨਾ ਦੇ ਸਿੰਘਾਂ ਤੇ ਚੜ ਕੇ ਭੁੱਲ ਜਾਂਦੀ ਹੈ ਜਾਜ ਤੁਰਨ ਦੀ ਪੌਣਾ ਦੇ ਅਸਵਾਰ ਬਣੋ ਨਾ ਖੁਦ ਨੂੰ ਆਪਣੇ ਕੋਲ ਬਲਾਓ ਇੱਕੋ ਵਾਰ ਕਿਹਾ ਹੀ ਕਾਫੀ ਬਲਹਾਰੀ ਕੁਦਰਤ ਵਿੱਚ ਰਹਿੰਦਾ ਫੁੱਲ ਪੱਤੀਆਂ ਸੰਕਰੋ ਗੁਸਤਗੋ ਬਿਰਖ ਬਰੂਟੇ ਮੀਤ ਬਣਾਓ ਆਪਣੇ ਅੰਦਰ ਹਰ ਦਿਨ ਹਰ ਪਲ ਮਾਨਣ ਦਾ ਅਹਿਸਾਸ ਜਗਾਓ ਇਸ ਧਰਤੀ ਦੇ ਕਣ ਕਣ ਅੰਦਰ ਮੋਹ ਮਮਤਾ ਦੇ ਬਿਰਖ ਲਗਾਓ ਰੌਸ਼ਨੀਆਂ ਦੇ ਬਾਗ ਬਗੀਚੇ ਮੰਗਦੇ ਮੋਹ ਦਾ ਨਿਰਮਲ ਪਾਣੀ ਜ਼ਿੰਦਗੀ ਤਰਤ ਤਰੇਣਾ ਪਾਟੇ ਪਰ ਪਰਮਸ਼ਕਾ ਜਲ ਵਰਤਾਓ ਆਪਣੇ ਅੰਦਰ ਹਰ ਦਿਨ ਹਰ ਪਲ ਮਾਨਣ ਦਾ ਅਹਿਸਾਸ ਠਿਗਾਓ ਜਿਸ ਧਰਤੀ ਦੇ ਕਣ-ਕਣ ਅੰਦਰ ਉਹ ਮਮਤਾ ਦੇ ਬਿਰਖ ਲਗਾਓ ਧੰਨਵਾਦ ਤੁਹਾਡਾ ਆਪਣਾ ਗੁਰਪਜਨ ਗਿੱਲ